गुरु नगरी नूं दर्शन करन वाले लोग डेरा बाबा नानक वो उन्हां दी इच्छा दे मुताबिक अज असीं जिहड़ी वादा कीता सी वो फोर लेनिंग जिहड़ा आ बहुत जल्द जिहड़ा आ वो शुरू होण जा रहा उहदी अप्रूवल हो गई उहदी लेंथ होएगी 39 किलोमीटर 510 करोड़ का जिहड़ा आ ये नैशनल हाईवे 354 जिहड़ा बन जा रहा है। सो मैं ये बेनती की सी कि तुसीं एक जिहड़ा राउंड दे विच तुसीं बाईपास या कंप्लीट किया जाए मसाला सो वह भी मंग जी पूरी हुई पर जिहड़ा कानून मुताबिक जिहड़ी जमीन एक्वायर होनी है सरकार दे हुक्म दे नाल उह च ना तो कोई बंदा रोक सकता ना बंदा उस कोई प्रॉब्लम क्रिएट कर सकता है। सुपना है कि ये जिहड़ा एरिया वा मैं शुरू तो अज की गल नहीं कर रहा मैं 16 जो उ एम एल ए की तैयारी करता मैं उदों भी उत्थे लोगों का वादा किया भी ये एक टूरिस्ट स्पॉट बनना चाहिए। सिग्नल फ्री की असं जरूर यदा सरकार ध्यान दूगी जिंदा कि लैटर तुम उ वैबसाइट पर भी पे चैक कर सकते जी। सो अज अजनाला हलका खासकर गुरु नगरी नूं दर्शन करन वाले लोग डेरा बाबा नानक वो उन्हां दी इच्छा के मुताबिक अज असी जिहड़ी वादा किया फोर लेनिंग जिहड़ा आ बहुत जल्द जिहड़ा आ वो शुरू होण जा रहा उहदी अप्रूवल हो गई उहदी लेंथ होएगी 39 किलोमीटर 510 करोड़ का जिहड़ा आ ये नैशनल हाईवे 354 जिहड़ा बन जा रहा है। उहदे नाल नाल मैं दसना चाहुंदा है कि अमृतसर दा जिहड़ा बाईपास जिहदी डिमांड तुहाडे दास ने पत्र राहीं प्रधानमंत्री साहब नाल और एन एच आई अथॉरिटी के चेयरमैन सुखबीर संधू दे नाल जिहदा कि रिकॉर्ड मौजूद है वो कीती सी सांझी उहदे मुताबक 51 किलोमीटर का जिहड़ा प्रोजैक्ट आ ये जिहड़ा एक्सप्रैस वे जिहड़ा तुहाडे सारयां दी सहयोग दे नाल अमृतसर नूं मिलिया वो राजेवाल ते सुखेवाल पिंड दे विचकाए आ के टक्करना है जिहड़ा दिल्ली वल तों आउणा है जिहड़ा तरन तारण नूं जिहड़ा एन एच 15 आ बठिंडे नूं जांदा सड़क आड़ी मान वाले तों निकलदी उत्थे आ के उहने टक्करना है उत्थों फिर चब्बे वल नूं एक मंग सी मेरी इस गल की कि रिंग रोड जिहड़ा अमृतसर का कंप्लीट किया जाए क्योंकि मेरा मानना है कि आने वाले समय के परमात्मा चाहे जिन्ना चर मैं सेवा करूँगा जिदा अगे किसी की आँदी है होर कोई परमात्मा चाहे जिंदी भी किसी की किस्मत लिखी है उदों ये हाईवे जिहड़ा एयरपोर्ट आदियाँ भी फ्लाइट बदनिया ने ये करके हो सकता सानू टर्मीनल भी एक होर बना पवे। सो मैं ये बेनती की सी कि तुसीं एक जिहड़ा राउंड दे विच तुसीं बाईपास या कंप्लीट किया जाए मसाला सो वह भी मंग जिहड़ी आ पूरी हुई उन्नू उहदा भी एन एच 54 ही आ 354 उहदा नंबर है और ये 51 किलोमीटर बनेगा राजेवाल दे लागों शुरू हुंदा आ चब्बे दे लागों की गलवाली दे लागों की भगणे दे लागों की बाबा सोहन सिंह भगणा के पिंड दे जिथे चरण छोह प्राप्त उत्थे जन्म होया उत्थों दे लागों की हुंदा होया खासे दे लागों की एयरपोर्ट के पिछले बन्ने की जाके हरसी छीने से अजनाला रोड नूं टच करेगा और इहदी कीमत है करीब 1150 करोड़ रुपया ये खर्चा आएगा। सो ये मतलब फोर लेन होएगा इतों फोर लेन बाईपास एक्सप्रैस वे दे जुड़ेगा और जिहड़ा एक्सप्रैस वे है जिहड़ा माना वाले तो वेरके उत्तों की हुंदा होया मुद्राली साइड के उपरों की हुंदा होया जिहड़ा आउणा है वह हरसे छीने के लागे आके ही टच करना दरीवाल के लागों की हुंदा होया उहदी अलाइनमेंट जिहड़ी साडे को हैगी है वो उन्हूं ये भी जिहड़ा रिंग रोड आ ये उपरों की आ के उन्हूं टच करेगा। सो अमृतसर परमात्मा की मेहर के नाल गुरुआं की नगरी नूं जिहड़ा सड़कां दे नाल चार चफेरियों एक रिंग रोड बनाउंदा एक सपना सी लोगों ने मैनूं सीट ते बिठाए ते मेरी कोशिश सी कि ये चीज़ पूरी होनी चाहिए आ बॉर्डर बैल्ट नूं देखते हुए दे व्यापार नूं देखते हुए धरातल की इहदी इतिहास नूं देखते हुए ये बड़ा जरूरी सी। सो वह जिहड़ा रिंग रोड है वह भी संगत नूं कंप्लीट होण जा रहा पर मैं एक गल होर कहनी चाहुंदा कि अमृतसर घुमान फोर लेन 503A ये 45.33 किलोमीटर है यदि कॉस्ट भी 750 करोड़ है ये भी जिहड़ा इहदे च भी फतेहपुर राजपूतां मैता ते घुमान जिहड़े आ इहनां दे उपर दी बाईपास बणेगा पर मैं एक गल कहनी चाहुंदा ये मेरे मैं कहां कि मैं बनाया नहीं मेरे तो पहलों दा ये काम जिहड़ा ये शुरू होया सी पर इहनूं मैं इहदे नाल जदों ये काम रुक गया इहदे विच प्रॉब्लम आईआं उहदे वास्ते मैं कोशिश करके प्रॉब्लम दूर कराईआं कि जमीन अक्वायर दी एक्विजिशन दी प्रॉब्लम सी उह असीं कंप्लीट करके भेजती है इंदराज भी उत्ते दर्ज हो गए खत्म हो गया हुण दी अक्वायर हो के ये जिहड़ा अमृतसर घुमान रोड आ ये भी बहुत जल्द शुरू होण जा रहा जिहड़ा घुमान तो फिर टांडा अगे फोर लेन ये भी फोर लेन अगला फिर फोर लेन
ਉਹ ਕਰੀਬ 800 ਕਰੋੜ ਦਾ ਹੋਏਗਾ। ਬਾਈਪਾਸ ਟਾਂਡਾ ਬਾਈਪਾਸ ਹੁਸ਼ਿਆਰਪੁਰ ਉਨਾ 2 ਲੇਨ ਉਹ ਵੀ 20 ਕਿਲੋਮੀਟਰ ਹੈ 340 ਕਰੋੜ ਦਾ। ਪਰ ਇਹ ਜਿਹੜਾ ਪ੍ਰੋਜੈਕਟ ਹੈ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਮੇਰੀ ਕੋਸ਼ਿਸ਼ ਨਾਲ ਬਣਿਆ, ਇਹ ਪਹਿਲੋਂ ਸੀ ਸਰਕਾਰ ਦੀ ਪਾਈਪਲਾਈਨ ਸੀ, ਪਰ ਮੈਂ ਕੋਸ਼ਿਸ਼ ਕਰਕੇ ਇਹਦੀ ਐਕੁਜੀਸ਼ਨ ਨੂੰ ਕੰਪਲੀਟ ਕਰਾਇਆ। ਦੂਸਰੀ ਗੱਲ ਮੈਂ ਦੱਸਣੀ ਚਾਹੁੰਦਾ ਹੈ ਕਿ ਅਜਨਾਲਾ ਰੋਡ ਜਿਹੜੀ ਹੈ ਅੰਮ੍ਰਿਤਸਰ ਤੋਂ ਅੱਗੇ ਬਹੁਤ ਉਹਦੀ ਮੰਦੀ ਹਾਲਤ ਹੈ। ਉਹ ਚੇਅਰਮੈਨ ਨਾਲ ਬੇਨਤੀ ਕਰਕੇ ਮੈਂ ਉਹਦੀ ਰਿਪੇਅਰ ਵਾਸਤੇ, ਕਿਉਂਕਿ ਇਹਨੂੰ ਅਜੇ ਟਾਈਮ ਲੱਗਣਾ 4 ਲੇਨਿੰਗ ਅਤੇ ਤਕਰੀਬਨ ਪਿੰਡਾਂ ਦੀਆਂ ਜ਼ਮੀਨਾਂ ਦੇ ਨੰਬਰ ਆ ਗਏ ਅਕੁਆਇਰ ਹੁੰਦੇ ਆ, ਜਦੋਂ 6 ਮਹੀਨੇ ਸਾਲ ਲੱਗ ਜਾਣਾ, ਉਹਦੀ ਰਿਪੇਅਰ ਵਾਸਤੇ ਜਿਹੜੇ ਪੈਸੇ ਆ ਉਹ ਅਸੀਂ ਪ੍ਰੂਫ ਫਿਰ ਕਰਾਤੇ ਆ। ਉਹ ਚੰਗੀ ਰਿਪੇਅਰ ਜਿਹੜੀ ਆ ਅੰਮ੍ਰਿਤਸਰ ਤੋਂ ਲੈ ਕੇ ਅਜਨਾਲੇ ਤੱਕ ਜ਼ਰੂਰ ਲੱਗੇਗੀ। ਸੋ ਇਹ ਜਿਹੜੇ ਪ੍ਰੋਜੈਕਟ ਨੇ ਇਹ ਅੰਮ੍ਰਿਤਸਰ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣਗੇ। ਮੈਂ ਇਹਦੇ ਰਾਹੀਂ ਸਾਡੇ ਜਿਹੜੇ ਮਿਨਿਸਟਰ ਨੇ ਨਿਤਿਨ ਗਡਕਰੀ ਜੀ ਸੈਂਟਰ ਦੇ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਇਹਦੇ ਵੱਲ ਗੌਰ ਕੀਤਾ ਗੁਰੂ ਨਗਰੀ ਵੱਲ, ਔਰ ਉਹਨਾਂ ਨੇ ਮਿਹਨਤ ਕਰਕੇ ਔਰ ਉਹਨਾਂ ਦੀ ਦੂਰਦੇਸ਼ੀ ਦੇ ਨਾਲ ਅੱਜ ਇਹ ਪ੍ਰੋਜੈਕਟ ਧਰਤੀ ਦਾ ਹੈ। ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਵੀ ਮਾਣਮੋਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ, ਔਰ ਮੈਂ ਬਾਕੀ ਸਭ ਨਾਲ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਜਿੰਨੀ ਜਿੰਨੀ ਕੋਸ਼ਿਸ਼ ਕੀਤੀ ਹੈ। ਜ਼ਮੀਨ ਐਕੁਆਇਰ ਹੋ ਰਹੀਆਂ ਨੇ, ਜ਼ਮੀਨ 'ਤੇ ਕੰਮ ਧਰਾਤਲ 'ਤੇ ਚੱਲ ਰਿਹਾ। ਇਹ ਮੇਰਾ ਖਿਆਲ ਹੈ ਕਿ ਐਕਸਪ੍ਰੈਸ ਵੇ ਦੇ ਨਾਲ ਨਾਲ ਹੀ ਇਹ ਸਾਰੇ ਜਿਹੜੇ ਪ੍ਰੋਜੈਕਟ ਆ ਇਹ ਕੰਪਲੀਟ ਹੋਣਗੇ। ਨਹੀਂ ਨਹੀਂ ਦੇਖੋ, ਜਿਹੜੀ ਉਹ ਜਿਹੜੀ ਐਕੁਜੀਸ਼ਨ ਹੁੰਦੀ ਹੈ ਨਾ, ਇਹ ਸਰਕਾਰ ਦਾ ਕਾਨੂੰਨ ਹੈ, ਕੋਈ ਬੰਦਾ ਰੋਕ ਨਹੀਂ ਸਕਦਾ, ਇਹ ਲਾ ਹੈ। ਉਹ ਮੰਗ ਰੱਖਦੇ ਆ, ਉਹਨਾਂ ਦੀ ਗੱਲ ਹੈ, ਉਹ ਸਰਕਾਰ ਸਕਦੇ ਆਪਣੇ ਵੀ ਸਾਨੂੰ ਘੱਟ ਮਿਲਿਆ ਵੱਧ ਮਿਲਿਆ, ਉਹ ਕੋਈ ਵੀ ਕੋਈ ਕੁਛ ਗੱਲ ਕਹਿ ਸਕਦਾ। ਪਰ ਜਿਹੜਾ ਕਾਨੂੰਨ ਮੁਤਾਬਕ ਜਿਹੜੀ ਜ਼ਮੀਨ ਐਕੁਆਇਰ ਹੋਣੀ ਹੈ ਸਰਕਾਰ ਦੇ ਹੁਕਮ ਦੇ ਨਾਲ, ਉਹ 'ਚ ਨਾ ਤਾਂ ਕੋਈ ਬੰਦਾ ਰੋਕ ਸਕਦਾ, ਨਾ ਬੰਦਾ ਉਹ 'ਚ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ। ਸੋ ਇਸ ਕਰਕੇ ਇਹੋ ਜਿਹੀ ਕੋਈ ਇਹਦੇ 'ਚ ਗੱਲ ਨਹੀਂ ਹੋਣੀ। ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਕਿ ਕੋਈ ਇਹੋ ਜਿਹੀ ਮੁਸ਼ਕਲ ਨੂੰ ਨਾ ਲੋਕਾਂ ਦੇ ਲਿਆਉਣ, ਕਿਉਂਕਿ ਇਹ ਬੜੇ ਵੱਡਾ, ਦੇਖੋ ਜਿਹੜਾ ਇਹ ਸਾਡਾ ਅਜਨਾਲਾ ਏਰੀਆ ਵਾ, ਇਹ ਬਾਰਡਰ ਬੈਲਟ ਆ, ਇੱਥੇ ਦਰਿਆ ਲੰਘਦਾ ਆ। ਮੇਰਾ ਇੱਕ ਸੁਪਨਾ ਹੈ ਕਿ ਇਹ ਜਿਹੜਾ ਏਰੀਆ ਵਾ, ਮੈਂ ਸ਼ੁਰੂ ਤੋਂ ਅੱਜ ਦੀ ਗੱਲ ਨਹੀਂ ਕਰ ਰਿਹਾ, ਮੈਂ 16 'ਚ ਜਦੋਂ ਉੱਥੇ MLA ਦੀ ਤਿਆਰੀ ਕਰਦਾ, ਮੈਂ ਉਦੋਂ ਵੀ ਉੱਥੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਇਹ ਇੱਕ ਟੂਰਿਸਟ ਸਪੋਟ ਬਣਨਾ ਚਾਹੀਦਾ, ਇਹਦੇ ਨਾਲ ਰਾਵੀ ਦਰਿਆ ਵਗਦਾ ਹੈ। ਔਰ ਮੈਂ ਤੁਹਾਨੂੰ ਪਾਰਲੀਮੈਂਟ 'ਚ ਵੀ ਇਹ ਸਵਾਲ ਰੱਖਿਆ ਸੀ ਕਿ ਇਹ ਜਿਹੜੀਆਂ ਫਰੰਟ ਵਾਟਰਫਰੰਟ ਬਾਡੀਆਂ ਹੁੰਦੀਆਂ ਨੇ, ਸਭ ਤੋਂ ਮਹਿੰਗੇ ਘਰ ਉੱਥੇ ਹੁੰਦੇ ਨੇ, ਪਰ ਸਾਡੇ ਵਾਟਰਫਰੰਟ ਜਿਹੜਾ ਕੁਦਰਤੀ ਵਹਾਅ ਆ, ਅਸੀਂ ਸਭ ਤੋਂ ਜੀ ਦਾ ਜੰਜਾਲ ਬਣਿਆ ਪਿਆ, ਲੋਕ ਉੱਧਰ ਜਾਣ ਨੂੰ ਤਿਆਰ ਨੇ। ਸੋ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਨੇ ਸੁਣੀ ਹੈ, ਕਿਉਂਕਿ ਅੱਜ ਜਿਹੜਾ 3 ਸਾਲ ਦੇ ਵਿੱਚ, ਚਾਹੇ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇੱਕ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹ ਗਿਆ, ਉਹਦੇ 'ਚ ਵੀ ਪਰਮਾਤਮਾ ਨੇ ਸਾਡੇ ਕੋਲ ਡਿਊਟੀ ਲਈ, ਪਰ ਉਹਦੇ ਨਾਲ ਜਿਹੜਾ 4 ਲੇਨ ਜਿਹੜਾ ਭਾਰਤ ਮਾਲਾ 'ਚ ਪਹਿਲਾਂ ਸੀ 10 ਮੀਟਰ ਔਰ 15 ਮੀਟਰ, ਹੁਣ ਇੰਨੀ ਇਹਦੀ ਜਿਹੜੀ ਚੜ੍ਹਾਈ ਹੋਣੀ ਹੈ, ਇਹ ਹੈਗਾ ਵਾ ਅੰਮ੍ਰਿਤਸਰ ਤੋਂ ਰਮਦਾਸ ਕਰੀਬ 40 ਮੀਟਰ ਦੇ ਕਰੀਬ ਦੀ ਜਿਹੜੀ ਚੜ੍ਹਾਈ ਜਿਹੜੀ ਹੋਏਗੀ ਇਸ ਹਾਈਵੇ ਦੀ। ਅਲੱਗ ਅਲੱਗ ਹੋਏ, ਕਿਤੇ 40 ਹੈ, ਕਿਤੇ 30 ਵੀ ਹੋ ਸਕਦੀ, ਪਹਿਲਾਂ ਇਹ 10 ਤੋਂ 15 ਮੀਟਰ ਸੀ। ਸੋ ਇਹ 4 ਲੇਨ ਵੀ ਜਿਹੜਾ ਇੱਥੋਂ ਲੈ ਕੇ ਇਹ ਅਜਨਾਲੇ ਤੱਕ, ਅਜਨਾਲੇ ਤੋਂ ਅੱਗੇ ਰਮਦਾਸ ਤੱਕ, ਬਾਬਾ ਬੁੱਢਾ ਜੀ ਸਾਹਿਬ ਤੱਕ ਜਾਏਗਾ, ਔਰ ਪਰ ਅੱਗੇ ਜਿਹੜਾ ਡੇਰਾ ਬਾਬਾ ਨਾਨਕ ਦਾ ਉਹ ਸਟ੍ਰੈਸ ਰਹਿ ਗਿਆ, ਸਟ੍ਰੈਚ ਰਹਿ ਗਿਆ ਸੀ, ਉਹ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹਨੂੰ ਵੀ 4 ਲੇਨ ਜਿਹੜਾ ਉਹ ਕੀਤਾ ਜਾਵੇ, ਤਾਂ ਕਿ ਜਿਹੜਾ ਲੋਕ ਨੇ ਉਹ ਡੇਰਾ ਬਾਬਾ ਨਾਨਕ ਤੱਕ। ਦੇਖੋ ਮੈਂ, ਕਿਉਂਕਿ ਮੇਰੀ ਜਿਹੜੀ ਜੇ ਐਕਸਪ੍ਰੈਸ ਵੇ 'ਤੇ ਮੇਰੀ ਉਹਨਾਂ ਨਾਲ ਗੱਲ ਹੋਈ, ਉਹਨਾਂ ਸਹਿਯੋਗ ਕੀਤਾ, ਮੈਂ ਉਹਨਾਂ ਦੀ ਪ੍ਰਸ਼ੰਸਾ ਕੀਤੀ, ਪਰ ਇਹਦੇ 'ਤੇ ਮੇਰੀ ਕਦੀ ਉਹਨਾਂ ਨਾਲ ਗੱਲ ਨਹੀਂ ਹੋਈ ਇਹਨਾਂ ਪ੍ਰੋਜੈਕਟਾਂ ਦੀ, ਨਾ ਤਾਂ ਮੈਂ ਖੁਦ ਜਿਹੜੀ ਮਿਹਨਤ ਕੀਤੀ ਹੈ ਕਦੀ ਮੈਂ ਕੀਤੀ ਨਹੀਂ। ਮੈਂ ਤਾਂ ਕਿਹਾ ਜੇ ਉਹਨਾਂ ਵੀ ਕੀਤੀ ਹੋਊ, ਉਹਨਾਂ ਦਾ ਵੀ ਧੰਨਵਾਦ ਬੀਜੇਪੀ ਸ਼ਵੇਤ ਮਲ ਘੁੰਨੀ ਨੇ। ਦੇਖੋ ਮੈਂ, ਮੇਰੀ ਕਿਸੇ ਨਾਲ ਕਦੀ, ਦੇਖੋ ਗੱਲ ਇਹ ਆ, ਜਿਹੜਾ ਕਰਦਾ, ਦੇਖੋ ਪਹਿਲੀ ਗੱਲ ਤਾਂ ਵੀ ਕੀ ਉਹ ਉਸ ਕਪੈਸਿਟੀ 'ਚ ਹੈਗਾ, ਉਸ ਹਾਊਸ ਦਾ ਮੈਂਬਰ ਹੈਗਾ ਜਿੱਥੇ ਗੱਲਾਂ ਹੁੰਦੀਆਂ ਨੇ, ਪਹਿਲਾਂ ਤਾਂ ਇਹ ਚੀਜ਼ ਦੇਖੋ। ਹਾਂ, ਸ਼ਵੇਤ ਮਲ ਘੁਣੀ ਕਹਿਣ, ਜੇ ਉਹਨਾਂ ਕੀਤਾ ਹੋਊਗਾ ਤਾਂ ਜ਼ਰੂਰ ਤੁਹਾਨੂੰ ਦੱਸਣਗੇ ਆਪਾਂ, ਕਿਉਂਕਿ ਇਹ ਕੰਮ 'ਤੇ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ। ਐਕਸਪ੍ਰੈਸ ਵੇ 'ਤੇ ਹੋਈ ਤਾਂ ਮੈਂ ਵਾਰ ਵਾਰ ਉਹਨਾਂ ਦਾ ਜ਼ਿਕਰ ਕੀਤਾ, ਕਿਉਂਕਿ ਉਹ ਕਰਦੇ ਰਹੇ ਸੀ, ਹੁਣ ਜਿਹੜੀ ਚੀਜ਼ ਦੀ ਜਾਣਕਾਰੀ ਨਹੀਂ ਹੈਗੀ ਉਹਦੀ ਮੈਂ ਗੱਲ ਨਹੀਂ। ਹਾਂਜੀ, ਸ਼ਵੇਤ ਮਲ 'ਤੇ ਤਾਂ ਮੈਂ ਧੰਨਵਾਦ ਕਹੂੰਗਾ, ਮੈਂ ਪਹਿਲਾਂ ਵੀ ਕਹਿ ਰਿਹਾ, ਹਮੇਸ਼ਾ ਹੀ ਕਰਦਾ ਵੀ ਦੇਖੋ ਜੇ ਕਿਸੇ ਨੇ ਕੀਤਾ ਤਾਂ ਮੈਂ ਕੌਣ ਹੁੰਦਾ ਗੁਰਜੀਤ ਔਜਲਾ ਕਹਿਣ ਵਾਲਾ ਕਿ ਨਹੀਂ ਕੀਤਾ। ਪਬਲਿਕ ਜਾਣਦੀ ਹੈ, ਗੂਗਲ ਅਰਥ, ਗੂਗਲ ਮੈਪ, ਸੋਰੀ ਗੂਗਲ ਆਪਣੇ ਕੋਲ ਹੱਥ ਹੈ, ਗੂਗਲ ਬਾਬਾ ਹੀ ਅੱਜ ਕੱਲ੍ਹ ਇਹਨੂੰ ਆਉਂਦੇ ਹੈਗੇ, ਜੋ ਮਰਜ਼ੀ ਇੱਥੋਂ ਕਿਸੇ ਦੀ ਪੱਤਰੀ ਕੱਢ ਲਓ ਭਾਵੇਂ ਵੀ ਕਿ ਇਹ ਝੂਠ ਮਾਰਦਾ ਕਿੰਨਾ ਸੱਚ ਮਾਰਦਾ। ਸੋ ਇਸ ਕਰਕੇ ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ ਜੇ ਉਹ ਕਹਿਣਗੇ, ਮੈਂ ਮੈਨੂੰ ਜਿਸ ਦਿਨ ਪ੍ਰੈਸ ਕਾਨਫਰੰਸ ਕਰ ਦੇਣਗੇ ਮੈਂ ਕੀਤਾ ਤਾਂ ਮੈਂ ਕਹਿ ਦੂੰਗਾ ਵੀ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਸੋ ਇਹ ਕਾਮਨ ਕਾਜ਼ ਨੇ, ਹੋ ਸਕਦਾ ਉਹਨਾਂ ਦੇ ਮਨ 'ਚ ਵੀ ਉਹ ਵੀ ਕਰਦੇ ਰਹਿੰਦੇ ਨੇ ਕੁਛ ਨਾ ਕੁਛ, ਪਰ ਹੋਰ ਕੋਈ ਜਿਹੜਾ ਬੰਦਾ ਨਾ ਮੈਂਪੀ ਹੋਵੇ ਉਹ ਬੰਦਾ ਇਹਦਾ ਸਿਰੇ ਲਵੇ ਵੀ ਮੈਂ ਕਰਤਾ, ਉਹਦਾ ਕੋਈ ਗੱਲ ਤੁੱਕ ਬਣਦੀ ਨਹੀਂ। ਜਿਹੜੇ ਬੰਦੇ ਦਾ ਪ੍ਰੋਟੋਕੋਲ ਆ, ਜਿਹਨੂੰ ਲੋਕਾਂ ਨੇ ਬਣਾਇਆ, ਜਿਹੜੀ ਡਿਊਟੀ ਆ ਉਹ, ਹਾਂ ਉਹ ਕੰਮ ਕਰ ਰਿਹਾ ਹੋਵੇ ਉਹ ਤਾਂ ਖੈਰ ਗੇਮ ਚੱਲਦੀ ਹੁੰਦੀ ਹੈ, ਅਤੇ ਕੀ ਹੁੰਦੇ ਆ, ਬਲੇਮ ਗੇਮ ਕਹਿ ਲਓ ਜਾਂ ਇਹਨੂੰ ਕ੍ਰੈਡਿਟ ਵਾਰ ਕਹਿ ਲਓ, ਇਹ ਤਾਂ ਹਰ ਜਗ੍ਹਾ ਹੀ ਹੁੰਦਾ ਹੁੰਦਾ, ਕੋਈ ਮਸਲਾ ਨਹੀਂ ਇਸ ਗੱਲ ਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।